ਇਹ ਮੋਦੀ ਭਗਤ ਬਥੇਰੇ ਆ, ਗੋਦੀ ਭਗਤ ਵੀ ਬਥੇਰੇ ਆ, ਪਰ ਯਾਦ ਰੱਖਿਓ ਜੋ ਹੋਤੇ ਹੈ ਸੱਚੇ ਦੇਸ਼ ਭਗਤ ਵੋ ਨਾ ਉਮੀਦ ਨਹੀਂ ਹੋਤੇ। ਉਹ ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਲਿਆ ਉਹ ਜਿਹਦੇ ਕੋਲੋਂ ਪਤੀਲੀਆਂ ਮਜਾਉਣੀਆਂ ਸੀ, ਉਹਦੇ ਕੋਲੋਂ ਦੇਸ਼ ਹੀ ਮਜਾ ਕੇ ਰੱਖਤਾ। ਇਹ ਸਾਡਾ ਪੰਥ है सरदारां दा, पर की करिए इत्थे घाटा भी नहीं गदारां दा। गदार घट ने कदे साडे ते, कट्ठे होके तुर पईए, कोई दुनिया दा ऐसा मसला नहीं जिहड़ा हल ना कर सकीए, पर की करिए कल्ले कल्ले डिवाइड एंड रूल पाड़ो ते राज करो। उन्हां नूं पता ए एक दूजे दे झंडे थले नहीं कट्ठे होणगे, कहिंदे जरूर ने एक निशान थले कट्ठे होवो, एक निशान थले जदों पुछिए केड़ा कहिंदे जिहड़ा साडे कोल फड़िया होया। ए भी कोई पता नहीं भी गुरु का लाओ लश्कर लैके हाथी घोड़िया समेत पता नहीं दिल्ली नूं जाना पैना। बापू हक्कां लई लड़ रहा सेंटर दी सरकार नाल, ते उसे बापू दा पुत उन्हां दी राखी करन वास्ते हद्दां सरहद्दां ते ओ दूसरे मुल्कां दे नाल लड़दा फिरदा।
ਸੁਨੇਹੇ ਸਦਾ ਆਉਂਦੇ ਰਹਿਣ ਦੇਸ਼ ਜੋ ਸੁੱਖ ਦੇ ਸੁਨੇਹੇ ਸਦਾ ਆਉਂਦੇ ਰਹਿਣ ਦੇਸ਼ ਜੋ ਸੁੱਖ ਦੇ ਸੁਨੇਹੇ ਸਦਾ ਆਉਂਦੇ ਰਹਿਣ ਦੇਸ਼ ਜੋ ਸੁੱਖ ਦੇ ਸੁਨੇਹੇ ਸਦਾ ਆਉਂਦੇ ਰਹਿਣ ਦੇਸ਼ ਜੋ ਰੱਖੀ ਤੂੰ ਬਚਾ ਕੇ ਦਾਤਾ ਚੰਦਰ ਕਲੇਸ਼ ਤੋਂ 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 ਮੇਰ ਵਾਲੀ ਨਿਗਾਹ ਦਾਤਾ ਹਾਂ ਮੇਰ ਵਾਲੀ ਨਿਗਾਹ ਦਾਤਾ ਰਮੀ ਸਦਾ
चार जत्था नानक दे मत दा तेरे पाणे दाता भला होवे सर मत दा तेरे पाणे दाता भला होवे सर मत दा तेरे पाणे दाता भला होवे सर मत दा भला होवे सर मत दा आद निरंजन है गुरु नानक धार के मूरत है जग आयो ओ जी लोक सुनियो परलोक सुनियो बिद लोक सुनियो सब दर्शन पायो संगत पार उतारन कौ तन गुरु नानक साहेब पंथ चलायो संगत जी वाहे गुरु गुरु नानक साहेब जिन वाहे गुरु जी कहने ना गुरु नानक साहेब ही ने कोई होर नहीं वाहे गुरु गुरु नानक साहेब धार के मूरत है जग आयो आप नारायण कला धार जग में परवरियो निरंकार आकार जोत जग मंडल करो ओ मेरे जाहर पीर जगत गुरु बाबा सारी सृष्टि दे सांझे गंगा गए ते पंडतां जाय आखी पंडत नहीं किसे दी जय जयकार कर दे सच्चा पर महाराज जी गए गंगा गए ते पंडतां जय आखी मक्के ग्यों ता तैनू सलाम होया फंदे साडी गुलामी दे कट्टणे लई तू कराइया भी अखवायो ते बदनाम होया सच ओ जाहर पीर जगत गुरु बाबा धन गुरु नानक साहिब संग जी जो सतगुरु जी ने कलयुग में कीर्तन प्रधाना ओ कीर्तन ओ उन्नी राग ते भीवा जो मर्दाना जी दे नाम दे उते सतगुरु जी दी खेड ओ धन गुरु गोविंद सिंह साहब उन्हां ते सैकड़े नहीं हजारां रागां दा जिक्र कर दिता सरबलो दरबार दे अंदर तुहाडे साडे सब दे अत भाग चंगे ऐसा भयंकर समा होवे वैसे ते सारा ही समा भारा ते हुण ते बहुता ही भारा सरकारां भी बनाई जानियां ऐस समय दे अंदर जिस नूं गुरु की गोद मिल जाए और जुड़ के बैठण दा सुभाग मिल जाए ओ भागां वाला नहीं ओ ते बहुत ही वड्डियां भागां वाला है और उपरों ओ कीर्तन होवे जिस कीर्तन दे लई सतगुरु जी हुक्म करके गाया ए सिर्फ लिखण वास्ते थोड़ी सी श्री राग माच गौड़ी आसा संग भई बौरी गूजरी गंधारी ते ब्यागड़ा सुहायो है ए कले लिखण वास्ते ही सी ए गाउण वास्ते ने पर किन्ने क गवंतरी रह गए अज रौले पै रहे ने हल्कियां फुल्कियां बंदशां गाउण दे लई पर माणे किसे चीज दा बीज नास नहीं हुंदा पंथ दे सिरमौर कीर्तनिए संगत जी जिन्ना कोल राग जिन्ना कोल तराने जिन्ना कोल सतगुरु जी दी विद्या उहदा बड़ा वड्डा जखीरा भंडार अमुक खजाना ਉਹ ਆਪ ਹੀ ਲੈ ਕੇ ਨਹੀਂ ਬੈਠੇ ਪਤਾ ਨਹੀਂ ਕਿੰਨੇ ਕੁ ਬੱਚਿਆਂ ਨੂੰ ਅਗਾਂਹ ਉਹਨਾਂ ਨੇ ਤਿਆਰ ਕਰ ਦਿੱਤਾ ਸਤਿਕਾਰਯੋਗ ਗੁਰਮੁਖ ਪਿਆਰੇ ਭਾਈ ਸਾਹਿਬ ਜੀ ਭਾਈ ਗੁਰਮੀਤ ਸਿੰਘ ਜੀ ਸ਼ਾਂਤ ਵਾਹਿਗੁਰੂ ਵਾਹਿਗੁਰੂ ਇੰਨਾ ਸੁਰੀਲਾ ਔਰ ਇੰਨਾ ਸਫਾਈ ਦੇ ਵਿੱਚ ਗਾਉਣਾ ਸਤਿ ਸ੍ਰੀ ਅਕਾਲ ਇਹ ਉਹਨਾਂ ਨੂੰ ਹੀ ਸ਼ੋਭਦਾ ਔਰ ਨਾਲ ਉਹਨਾਂ ਦੇ ਸਾਥੀ ਉਹ ਵੀ ਤਾਲਵੇ ਮੌਲਾ ਹਮੇਸ਼ਾ ਜ਼ਿੰਦਾਸਤ ਵਾਹ ਔਰ ਤਬਲੇ ਦੇ ਉੱਤੇ ਵੀ ਕੀ ਬਾਤ ਬੜੀ ਸੋਹਣੀ ਸੰਗਤ ਆਨੰਦ ਸੱਚਮੁੱਚ ਐਸਾ ਹੀ ਕੀਰਤਨ ਹੋਣਾ ਚਾਹੀਦਾ ਦਿਲ ਕਰੇ ਬਸ ਸੁਣੀ ਜਾਈਏ ਔਰ ਉਪਰੋਂ ਉਹ ਬਾਲਮ ਜੀ ਅਲਮਸਤ ਜੀ ਉਹਨਾਂ ਦੇ ਨਾਮ ਦੇ ਤਰਾਨੇ ਉਹਨਾਂ ਦੇ ਨਾਮ ਦੀਆਂ ਗੁੰਜ਼ਾਰਾਂ ਸੰਗਤ ਜੀ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਉਹਨਾਂ ਦੇ ਸੈਡ ਵਾਲੇ ਸਾਥੀ ਸਿੰਘ ਮਹਾਰਾਜ ਦੀ ਕਿਰਪਾ ਹੈ ਔਰ ਤਬਲੇ ਉੱਤੇ ਉਹਨਾਂ ਦੇ ਨੂਰੇ ਨਜ਼ਰ ਲਖ ਤੇ ਜਿਗਰ ਨੂਰੇ ਚਸ਼ਮ ਪੂਰੇ ਬਜਟ ਦੇ ਵਿੱਚ ਆਣ ਕੇ ਕੀਰਤਨ
ਉਹਨਾਂ ਨੇ ਸਰਵਣ ਕਰਵਾਇਆ। ਆਓ ਕੁਝ ਕੁ ਸਮੇਂ ਵਾਸਤੇ ਬੈਠੇ ਹੋ, ਪ੍ਰੇਮ ਦੇ ਵਿੱਚ ਬੈਠੇ ਹੋ। ਕਲਯੁਗ ਦੀ ਮਹਾਨ ਭਗਤੀ ਹੈ ਕੀਰਤਨ, ਕੀਰਤਨ। ਓਏ ਇਹ ਉਹ ਕੀਰਤਨ ਜਿਹਦੇ ਮੋਹਰੇ ਕੀ ਰਤਨ। ਆ ਜਿਹੜੇ ਰਤਨ ਦੁਨੀਆ ਚੁੱਕੀ ਫਿਰਦੀ ਨਾ, ਨਵ ਰਤਨ ਫਲਾਨੇ ਰਤਨ ਧਮਕਾਨੇ ਰਤਨ ਘਰ ਚ ਲੈ ਆਓ। ਉਹ ਜਿਹਦੇ ਘਰ ਦੇ ਵਿੱਚ ਕੀਰਤਨ ਆ ਗਿਆ, ਉਹਦੇ ਘਰ ਦੇ ਵਿੱਚ ਰਤਨ ਆਪਣੇ ਆਪ ਧੱਕੇ ਦੇ ਕੇ ਆਉਂਦੇ ਆ। ਸੱਚ ਇਹ ਗੁਰੂ ਨਾਨਕ ਦੀ ਕਿਰਪਾ ਹੈ, ਇਹ ਗੁਰੂ ਨਾਨਕ ਦੀ ਰਹਿਮਤ ਹੈ। ਗੁਰੂ ਨਾਨਕ ਦਾ ਰਸਕ ਕੀਰਤਨੀਆ ਜਦੋਂ ਉਸ ਦੀ ਕੀਰਤੀ ਗਾਵੇ, ਮਨ ਚਿੰਦੇ ਫੜ ਪਾਵੇ, ਉਸ ਨੂੰ ਮਿਲਦੇ। ਔਰ ਸੰਗਤ ਜੀ, ਜੇ ਕੋਈ ਧਿਆਨ ਲਗਾਵੇ ਕੀਰਤਨ ਦੇ ਅੰਦਰ, ਉਹ ਵੀ ਬੈਠ ਸੁਭਾਗਾ ਸੰਗਤੇ ਮਨ ਇੱਛਤ ਫੜ ਪਾਵੇ, ਉਹਦੀ ਇੱਛਾ ਵੀ ਪੂਰੀ ਹੋ ਜਾਂਦੀ ਆ। ਗੁਰੂ ਕਾ ਕੀਰਤਨੀਆ ਸ਼੍ਰੀ ਰਾਗ, ਰਾਗਨ ਮੈਂ ਸ੍ਰੀ ਰਾਗ ਪਾਰਸ ਪਖਾਨ ਹੈ, 14 ਅੰਗ ਤੋਂ ਸ਼ੁਰੂ ਹੁੰਦਾ। ਮੁਰਦੇ ਨੂੰ ਜਿਉਂਦਾ ਕਰ ਸਕਦਾ ਗਾਉਣ ਵਾਲਾ। ਔਰ ਉਹ ਮੀਂਦ ਉਹ ਰੇਤ ਪਾ ਉਹਦਾ ਮਿਲਾਪ ਕਰਵਾਉਣਾ ਹਰ ਇੱਕ ਦੇ ਹਿੱਸੇ ਨਹੀਂ ਆਉਂਦਾ। ਗੁਰੂ ਕੀਆਂ ਮਿਹਰਾਂ ਨੇ, ਸਾਨੂੰ ਮਾਣ। ਸੱਚਖੰਡ ਵਾਸੀ ਸੰਗੀਤ ਪ੍ਰੋਫੈਸਰ ਪ੍ਰਿੰਸੀਪਲ ਦਰਸ਼ਨ ਸਿੰਘ ਜੀ ਕੋਮਲ ਸਾਹਿਬ ਸਾਈਂ ਦਿੱਤਾ ਜੀ, ਚੀਫ ਖਾਲਸਾ ਦੀਵਾਨ, ਉਹਨਾਂ ਕੋਲੋਂ ਸਿੱਖੇ, ਬਗਦਾਦ ਵਿੱਚ ਜਾ ਕੇ ਸਿੱਖੇ। ਫਿਰ ਸਤਿਕਾਰਯੋਗ ਦੀਦਾਰ ਸਿੰਘ ਜੀ ਨੰਗਲ ਵਾਲੇ, ਗਿਆਨੀ ਗਿਆਨ ਸਿੰਘ ਜੀ ਸੁਰਜੀਤ ਮੇਰੇ ਉਸਤਾਦ ਇੰਗਲੈਂਡ, ਉਹਨਾਂ ਨੇ ਉਹਨਾਂ ਦੇ ਕੋਲੋਂ ਵਿਦਿਆ ਪ੍ਰਾਪਤ ਕੀਤੀ, ਇਸਦੇ ਕਿਣਕਾ ਵੀ ਨਹੀਂ ਲੈ ਸਕੇ। ਆਓ ਉਹਨਾਂ ਨੇ ਆਪ ਜੀ ਨੂੰ ਗੁਰਬਾਣੀ ਦਾ ਕੀਰਤਨ ਜੋ ਗੁਰਮਤ ਸੰਗੀਤ ਹੈ, ਤੇ ਆਹ ਜਿਹੜਾ ਢਾਡੀ ਇਹ ਹੈ ਸਾਡਾ ਵੀ ਕੀਰਤਨ, ਇਹ ਸਾਡਾ ਗੋਲ ਮੋਲ ਸਿੱਧਾ ਜਾਈ ਰੱਬ ਕੋਲ। ਇਹ ਜਿਹੜਾ ਇਹ ਇਹ ਫੋਕ ਗਾਇਕੀ ਚ ਆਉਂਦਾ ਉਹ ਗੁਰਮਤ ਸੰਗੀਤ ਹੈ, ਇਹ ਵੀ ਰਾਗ। ਉਹ ਵਿਦਵਾਨ ਤੇ ਕਹਿੰਦੇ ਆਵਾਜ਼ ਮਾਰ, ਉਹ ਵੀ ਰਾਗ ਬਣਦਾ, ਰਾਗ ਤੋਂ ਬਿਨਾਂ ਕੁਝ ਵੀ ਨਹੀਂ ਸੰਗਤ ਜੀ। ਪਰ ਇਹ ਗੱਲ ਵੱਖਰੀ, ਅੱਜ ਸਿੱਖ ਦਾ ਕੌਣ ਹੈ, ਅੱਜ ਤੇ ਜੰਮਦੇ ਉਸਤਾਦ, ਅੱਗੇ ਤੇ ਪੂਰਾ ਗੀਤ ਹੋ ਜਾਣਾ, ਅਖੀਰ ਚ ਜਾ ਕੇ ਕਿਤੇ ਗਲਤੀ ਹੋ ਜਾਣੀ ਨਾ, ਜਦੋਂ ਪਹਿਲ ਪਹਿਲ ਆਰੰਭਤਾ ਹੋਈ ਆ ਤੇ ਸਾਰਾ ਹੀ ਗੀਤ ਮੁੜ ਕੇ ਗਾਉਣਾ ਪੈਂਦਾ ਸੀ। ਹੁਣ ਤੇ ਜੀ ਇਹੋ ਜਿਹੇ ਆ ਕੰਪਿਊਟਰ ਆ ਗਏ, ਵੀਰ ਪ੍ਰਿੰਸ ਜੀ ਹੋਣੀ ਉਹ ਜਿੰਨਾ ਮਰਜ਼ੀ ਬਸੁਰਾ ਗਾਈ ਜਾਏ, ਉਹ ਐ ਮੀਟਰ ਜਿਹਾ ਲਾਉਂਦੇ ਆ, ਉਹਨੂੰ ਸੁਰਚ ਕਰ ਦਿੰਦੇ ਆ। ਉਹ ਮੀਟਰ ਹੀ ਕੰਪਿਊਟਰ ਹੀ ਸੁਰਚ ਕਰੀ ਜਾਂਦਾ ਬੰਦਿਆਂ ਨੂੰ। ਪਰ ਯਾਦ ਰੱਖਿਓ, ਬੇਸੁਰਿਆਂ ਤੇ ਬੇਗੁਰਿਆਂ ਨੂੰ ਮਾਣ ਨਹੀਂ ਮਿਲਦਾ। ਸੱਚ ਅੱਧਿਓ ਵੱਧ ਤੇ ਸਾਡੇ ਨਾਲ ਵੀ ਕਲਾ ਵਰਤਦੀ ਆ। ਆ ਬਾਬਾ ਜੀ ਹਰੀ ਸਿੰਘ ਸਾਹਿਬ, ਬਾਬਾ ਰਘਵੀਰ ਸਿੰਘ ਜੀ, ਮਹਾਂਕਾਲ ਸਵਰੂਪ, ਫਰਲੇ ਵਾਲੇ ਮਹਾਂਪੁਰਖ ਜਿਹੜੇ ਹੁੰਦੇ ਨੇ ਨਾ, ਇਹ ਮਹਾਂਕਾਲ ਉਹ ਰੂਪ ਆ ਜਿਹੜਾ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ, ਸੱਚ ਹੈ, ਧੰਨ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਦਾ, ਇਹ ਉਹ ਸਵਰੂਪ ਹੈ, ਐਵੇਂ ਨਹੀਂ ਮਿਲਦਾ। ਔਰ ਉੱਪਰੋਂ ਇਹਨਾਂ ਨੂੰ ਮਾਣ ਹੈ, ਬ੍ਰਹਮ ਗਿਆਨੀ, ਬ੍ਰਹਮ ਨਿਸ਼ਠ, ਬ੍ਰਹਮ ਸਰੋਤਰੀ, ਬ੍ਰਹਮ ਲਖਿਅਤੇ, ਮੇਰੇ ਹਿਰਦੇ ਸਮਰਾਟ। ਪਤਾ ਨਹੀਂ ਕਿੰਨੀਆਂ ਕੁ ਬਰਕਤਾਂ ਬਖਸ਼ਿਸ਼ਾਂ ਉਹਨਾਂ ਨੇ ਦਾਸ ਨੂੰ ਦਿੱਤੀਆਂ। ਸੱਚਖੰਡ ਵਾਸੀ ਪਿਆਰੇ ਬਾਬਾ ਠਾਕੁਰ ਸਿੰਘ ਸਾਹਿਬ ਜੀ ਦਮਦਮੀ ਟਕਸਾਲ, ਉਹਨਾਂ ਨਾਲ ਗੂੜੀਆਂ ਸਾਂਝਾਂ, ਔਰ ਆਪਣੀ ਵੀ ਕਮਾਈ ਖਿਆਲਾ ਆਇਆ ਮਰਦਾਂ ਦੀ ਨਗਰੀ। ਜੇ ਕਹਿੰਦੇ ਨਾ ਵੀ ਭੰਗੂ ਜੱਟ ਮੀਰਾਂ ਕੋਟੀਆ ਖਾੜਕੂ ਚੋਟੀ ਦਾ, ਤੇ ਉਹੀ ਭੰਗੂਆਂ ਦਾ ਖਾਨਦਾਨ, ਉਹੀ ਖਿਆਲੇ ਬੈਠਾ ਉਹੀ ਜਨਰਲ ਸਵੇਗ ਸਿੰਘ ਜਿਹੜਾ ਇਸੇ ਵੰਸ਼ ਦੇ ਵਿੱਚ ਪੈਦਾ ਹੋਇਆ। ਗੁਰੂ ਕੀਆਂ ਮਿਹਰਾਂ ਨੇ, ਆਓ ਇਤਿਹਾਸ ਦੇ ਨਾਲ ਕੁਝ ਕੁ ਸਮਾਂ ਕਲਗੀਧਰ ਜੀ ਦਾ ਜ਼ਿਕਰ ਕਰਦੇ ਸਨ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕਹਿੰਦੇ ਆਗਾ ਆਵਤ ਸਿੰਘ ਜੋ ਪਾਵੇ ਗਰਜ ਕੇ, ਵਾਹਿਗੁਰੂ ਜੀ ਕੀ ਫਤਿਹ ਗਜਾਵੇ। ਮਹਾਰਾਜ ਕਹਿੰਦੇ ਫਤਿਹ ਗਜਾਉਣੀ ਆ, ਕਹਿੰਦੇ ਜੀ ਗਜਾਉਣੀ ਤੇ ਬੁਲਾਉਣੀ ਚ ਫਰਕ ਆ, ਹੈਗਾ ਫਰਕ, ਬੁਲਾਉਣਾ ਤੇ ਗਜਾਉਣਾ, ਬੁਲਾਉਣਾ ਬੁਲਾਇਆ ਤੇ ਹੌਲੀ ਧੀਰੇ ਉੱਚੀ ਨੀਵੀ ਹੋ ਸਕਦਾ, ਗਜਾਉਣ ਦਾ ਮਤਲਬ ਹੈ ਗੱਜਣਾ, ਤੇ ਗੱਜਦੇ ਕੌਣ ਆ, ਬੱਬਰ ਸ਼ੇਰ। ਮਹਾਰਾਜ ਨੇ ਸਾਨੂੰ ਭੇਡਾਂ ਬੱਕਰੀਆਂ ਬਣਾਇਆ ਕਿ ਬੱਬਰ ਸ਼ੇਰ ਬਣਾਇਆ? ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ ਫਤਿਹ ਦੇ ਨਾਲ ਪਿਆਰ ਕਰ, ਜਿਹੜਾ ਫਤਿਹ ਦੇ ਨਾਲ ਹੈ ਪਿਆਰ ਕਰਦਾ ਉਹਦੀ ਆਤਮਾ ਫਤਿਹ ਹੈ ਪਾ ਜਾਂਦੀ, ਫਤਿਹ ਬੁਲਾਉਣ ਤੋਂ ਕਰਦਾ ਸੰਕੋਚ, ਜਿਹੜਾ ਫਤਿਹ ਉਸ ਨੂੰ ਫਤਿਹ ਗਜਾ ਜਾਂਦੀ ਸਦਾ ਹੀ, ਫਤਿਹ ਦੀ ਜਗ ਤੇ ਜਿੱਤ ਹੁੰਦੀ, ਫਤਿਹ ਕੱਲੇ ਨਹੀਂ ਸੰਗਤ ਦੇ ਨਾਲ ਹੀ ਪਾਈਦੀ ਏ। ਪਿਆਰੇ ਖਾਲਸਾ ਜੀ, ਵਾਹਿਗੁਰੂ। ਜਦੋਂ
ਜਦੋਂ ਵੀ ਇਸ ਦਾਰ ਆਈ ਹੈ ਨਾ ਫਿਰ ਢਿੱਲੀ ਜੀ ਥੋੜੀ ਫਿਰ ਤੇ ਗੱਜ ਕੇ ਫਤਿਹ ਗਜਾਈ ਦੀ ਆ। ਕੋਈ ਗੁਰੂ ਕਾ ਨਿੰਦਕ ਸੁਣਦਾ ਹੋਵੇ ਨਾ ਉੱਥੇ ਹੀ ਹਾਰਟ ਫੇਲ ਹੀ ਹੋਵੇ ਵੀ ਫਤਿਹ ਐਡੀ ਗੱਜ ਕੇ ਗਜਾ ਦਿਓ। ਇਹ ਦੁਰਲੂ ਕੁਰਲੂ ਲੋਟੂ ਘਸੋਟੂ ਲਿਚਰਾਂ ਪਿਚਰਾਂ ਜੀਆਂ ਇਹ ਖਾਲਸੇ ਦੇ ਪ੍ਰਤਾਪ ਨਾਲ ਹੀ ਮਰਨੇ ਆ, ਬਿਮਾਰੀ ਨਾਲ ਨੀ ਮਰਦੇ ਇਹੋ ਜਿਹੇ ਚੰਗੇ ਬੰਦੇ। ਉਹਨਾਂ ਨੂੰ ਮਾੜਾ ਜਿਹਾ ਕੋਈ ਝਟਕਾ ਵੱਜੇ ਉਹ ਰੱਬ ਲੈ ਜਾਂਦਾ। ਅਜਿਹਾ ਜਿਸ ਪਰਿਵਾਰ ਦੇ ਗ੍ਰਹਿ ਵਿਖਿਓ ਆਏ ਆ ਉਹ ਕੀ ਮਾੜੀ ਜੀ ਘਟਨਾ ਘਟੀ, ਸਰੀਰ ਤਿਆਗ ਹੈ ਤੇ ਭੈੜੇ ਬੰਦੇ ਭਰਿਆ ਟਰੱਕ ਗਿਆਨੀ ਜੀ ਨੂੰ ਤੇ ਉੱਤੋਂ ਲੰਘ ਜਾ ਫਿਰ ਨੀ ਮਰਦੇ ਕਿਉਂਕਿ ਉਹਨਾਂ ਭੈੜਿਆਂ ਦੀ ਲੋੜ ਹੀ ਨੀ ਰੱਬ ਨੂੰ, ਉਹਨੂੰ ਵੀ ਚੰਗਿਆਂ ਦੀ ਲੋੜ ਆ। ਉੱਥੇ ਅੱਗੇ ਵੀ ਚੰਗਿਆਂ ਦੇ ਮੁੱਲ ਪੈਂਦਾ ਤੇ ਇਹੋ ਜੇ ਬੇਈਮਾਨ ਖੁਸ਼ਾਮ ਦੀ ਓਏ ਦੇਖ ਨਾ ਸਕੇ ਪ੍ਰਤਾਪ। ਆ ਖਾਲਸੇ ਦਾ ਪ੍ਰਤਾਪ ਚੱਲ ਥੋੜੀ ਹੁੰਦਾ, ਆ ਕਈਆਂ ਨੂੰ ਤੇ ਟਿੰਡ ਪੀਤੀ ਹੋਣੀ ਲਾਹਣ ਦੀ ਤੇ ਕਹਿੰਦੇ ਹੁਣ ਲੈ ਹੁਣ ਹਟਦੇ ਹੀ ਨੀ ਸੌਣੇ ਹੀ ਨੀ ਦਿੰਦੇ ਕੋਈ ਨੀ। ਪੁੱਤ ਏਦਾਂ ਦਾ ਸੌਣਾ ਤੈ ਨਾ, ਕਬੀਰ ਸਾਹਿਬ ਕਹਿੰਦੇ ਇੱਕ ਦਿਨ ਸੋਵਨ ਹੋਏ ਗੋ ਲਾਂਬੇ ਗੋਂਡ ਪਸਾਰ। ਫੇ ਬੀਬੀ ਵੀ ਐ ਮਰਦੀ ਵੇ ਉੱਠ ਉਹ ਨੱਪੜਾ ਉੱਠ ਖੜ ਉੱਠਦਾ ਕਿੱਥੋਂ ਫਿਰ ਫੇ ਉੱਠਣ ਜੋਗਾ ਛੱਡਦਾ ਉਹ ਕਾਲ ਬੜਾ ਬਲਵਾਨ ਸੱਚ ਉਸ ਦੀਆਂ ਬੁਰੀਆਂ ਝਪਟਾਂ ਨੇ ਤੇ ਧਰਮ ਰਾਜ ਦੇ ਦਫ਼ਤਰ ਲਿਖੀਆਂ ਪਈਆਂ ਰਪਟਾਂ ਨੇ ਚੇਤੇ ਰੱਖੀ। ਕਾਲ ਬਲੀ ਬਲਵਾਲਨ ਬਲਵਾਨ ਨੇ ਭੰਨੀਆਂ ਕਈਆਂ ਦੀਆਂ ਧੌਣਾ ਤੈ ਪਲਕ ਨਵਾਰੀ ਛੱਡ ਕੇ ਪਹਿ ਭੌਂ ਤੇ ਸੌਣਾ। ਓਏ ਸੱਜਣਾ ਤੈਨੂੰ ਕਬਰ ਗੌਰ ਆਵਾਜ਼ਾਂ ਮਾਰਦੀ ਤੈ ਇੱਥੇ ਆਉਣਾ ਗੌਰਨਮਾਣੀ ਸਾਡੇ ਘਰੇ ਬਾਣੀ ਵਿੱਚ ਵੀ ਆਇਆ ਫਿਰ ਆਓ ਰੱਬ ਦੇ ਪਿਆਰੇ ਉਹਨਾਂ ਦਾ ਜਮ ਕੁਝ ਨੀ ਵਿਗਾੜ ਸਕਦੇ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾ ਹੋਣਾ ਤੂੰ ਨਹਿ ਛੁੱਟੇ ਓਏ ਨਿਕਟ ਨਾ ਜਾਈਏ ਜਾਈਓ ਦੂਤ ਹੈ। ਰੱਬ ਦੇ ਪਿਆਰਿਆਂ ਨੂੰ ਲੈਣ ਵਾਸਤੇ ਆਉਂਦੇ ਨੇ ਸ਼ਹੀਦ, ਉਹਨਾਂ ਨੂੰ ਲੈਣ ਵਾਸਤੇ ਆਉਂਦੀਆਂ ਵੱਡੀਆਂ ਰੂਹਾਂ। ਆਓ ਓ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ ਹਰ ਮੈਦਾਨ ਫਤਿਹ ਹਰ ਦੀਵਾਨ ਫਤਿਹ ਜਿਹਦੀ ਰੱਗ ਵਿੱਚ ਫਤਿਹ ਉਹਦੀ ਜੱਗ ਵਿੱਚ ਫਤਿਹ ਜਿਹੜਾ ਗਜਾਉਂਦਾ ਹੀ ਗੱਜ ਕੇ ਫਤਿਹ ਉਹਨੂੰ ਮਿਲਦੀ ਹੈ ਭੱਜ ਕੇ ਫਤਿਹ ਜਿਹੜਾ ਨੀ ਗਜਾਉਂਦਾ ਫਤਿਹ ਉਹ ਨੀ ਕਦੇ ਪਾਉਂਦਾ ਫਤਿਹ। ਜੇ ਫਤਿਹ ਪਾਉਣੀ ਨਾ ਗੂੰਜ ਪਾਓ ਇੱਕ ਵਾਰੀ ਕਿੱਡੀ ਬਦਕਿਸਮਤੀ ਸਾਡੀ ਉਹ ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਲਿਆ ਉਹ ਜਿਹਦੇ ਕੋਲੋਂ ਪਤੀਲੀਆਂ ਮਜਾਉਣੀਆਂ ਸੀ ਉਹਦੇ ਕੋਲੋਂ ਦੇਸ਼ ਹੀ ਮਜਾ ਕੇ ਰੱਖਤਾ। ਉਹ ਲੋਕੀ ਕਹਿੰਦੇ ਨਾ ਵੀ ਉਹ ਭਾਂਡੇ ਖੜਕਾਈ ਦੇ ਨਹੀਂ, ਨਿੱਕੇ ਹੁੰਦੇ ਸੀ ਵੀ ਉਹ ਭਾਂਡੇ ਨਾ ਖੜਕਾਓ ਪੁੱਤ ਓਏ ਘਰ ਚੋਂ ਬਰਕਤ ਚਲੀ ਜਾਂਦੀ ਆ, ਇਹਦਾ ਬੇੜਾ ਬਹਿ ਜਾਏ ਉਹ ਸਾਰੀ ਬਰਕਤ ਕੱਢ ਕੇ ਦੋ ਚੋਂ ਪਰਿਵਾਰਾਂ ਨੂੰ ਦੇਣੀ ਚਾਹੁੰਦਾ। ਮਹਾਰਾਜ ਕਿਰਪਾ ਕਰੇ ਵੀਰੋ ਤਕੜਾ ਯਾਦ ਰੱਖਿਓ ਫੁੰਕਾਰਾ ਛੱਡ ਗਿਆ ਸੀ ਨਾ ਸੱਪ ਤੇ ਲੋਕ ਰੱਸੀਆਂ ਵਾਂਗੂ ਉਸ ਨੂੰ ਬੰਨਣ ਲੱਗ ਗਏ ਸਨ ਤੇ ਜਦੋਂ ਫੰਕਾਰਾ ਕਾਇਮ ਹੋਵੇ ਨਾ ਗਰਜ ਕਾਇਮ ਹੋਵੇ ਫਿਰ ਕੋਈ ਮਾਂ ਦਾ ਪੁੱਤ ਝਾਕਦਾ ਨਹੀਂ। ਆਓ ਸਮਾਂ ਮੰਗ ਕਰਦਾ ਵੀਰੋ ਭੁੱਲ ਜਾਂਦੇ ਕੁਰਬਾਨੀ ਦਾ ਰਾਹ ਜਿਹੜੇ ਉਹ ਤਾਂ ਭਟਕਦੇ ਭਟਕਦੇ ਭਟਕ ਜਾਂਦੇ ਉਹ ਭਟਕ ਜਾਂਦੇ ਨੇ। ਕੁਰਬਾਨੀ ਕੁਰਬਾਨੀ ਤੋਂ ਬਿਨਾਂ ਧਰਮ ਸੁਰੱਖਿਅਤ ਨਹੀਂ, ਰਾਜ ਬਿਨਾ ਨੇ ਧਰਮ ਚੱਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਤੇ ਮਹਾਰਾਜ ਇਹ ਵੀ ਕਹਿੰਦੇ ਕੋਈ ਕਿਸੇ ਕੋ ਰਾਜ ਨਾ ਦੇ ਹੈ, ਇਹ ਮਤਾਂ ਭੁਲੇਖਾ ਖਾਇਓ ਸੱਚ ਭਈ ਥਾਲੀ ਚ ਪਾ ਕੇ ਰਾਜ ਦੇ ਦੂ ਜੋ ਲੈ ਹੈ ਨਿਜ ਬਲ ਸੇ ਲੈ ਹੈ ਲੈਣਾ ਆਉਂਦਾ ਸਾਨੂੰ ਰਾਜ। 19 ਵਾਰੀ 19 ਵਾਰੀ ਇਹ ਦਿੱਲੀ ਦਿੱਲੀ ਤੇ ਬਿੱਲੀ ਦਾ ਕੀ ਮਾਰਨਾ 19 ਵਾਰੀ ਫਤਿਹ ਕੀਤੀ ਹੋਈ ਆ ਸਾਡੇ ਵੱਡਿਆਂ ਸਿੰਘ ਸਾਹਿਬ ਬਾਬਾ ਜੱਸਾ ਸਿੰਘ ਜੀ ਆਲੂਵਾਲੀਆ ਸਾਹਿਬ ਚੌਥੇ ਜਥੇਦਾਰ ਬੁੱਢੇ ਦਲ ਦੇ ਅਕਾਲ ਤਖਤ ਦੇ ਜਥੇਦਾਰ ਬੁੱਢੇ ਦਲ ਦੇ ਜਥੇਦਾਰ ਹੀ ਬਣਦੇ ਸਨ। ਫਰਲੇ ਵਾਲਾ ਮਹਾਕਾਲੀ ਅਕਾਲ ਤਖਤ ਦਾ ਜਥੇਦਾਰ ਹੁੰਦਾ ਸੀ, ਆ ਤੇ 100 ਸਾਲ ਹੀ ਹੋਇਆ ਕਿੰਨੇ ਬਦਲ ਲਏ। ਪਰ ਮਹਾਰਾਜ ਕਿਰਪਾ ਕਰੇ ਗੁਰੂ ਖਾਲਸਾ ਜੀ ਜਿੰਨਿਆਂ ਨੂੰ ਬਣਾਇਆ ਤੇ ਕਿੰਨਿਆਂ ਨੂੰ ਲਾਇਆ ਆਪ ਹੀ ਉਹਨਾਂ ਦਾ ਨਰਾਦਰ ਕੀਤਾ ਤੇ ਕਰਾਇਆ, ਨਹੀਂ ਤੇ ਜਥੇਦਾਰ ਜਿਹਨੂੰ ਚੁਣ ਲਿਆ ਜਾਂਦਾ ਉਹਨੂੰ ਫਿਰ ਲਾਇਆ ਨਹੀਂ ਜਾਂਦਾ, ਉਹ ਤੇ ਤਾ ਜ਼ਿੰਦਗੀ ਫਿਰ ਪੰਥ ਦੀ ਸੇਵਾ ਨਿਭਾਉਂਦਾ। ਆਓ ਫੈਸਲੇ ਕਰਨੇ ਪੈਣਗੇ, ਸੱਚ ਕਹਿਣੇ ਪੈਣਗੇ, ਇਹ ਵੀ ਸੱਚ ਹੈ। ਜਿਹੜਾ ਬੰਦਾ ਬਹੁਤਾ ਸੱਚ ਬੋਲਦਾ ਨਾ ਉਹ ਦੁਨੀਆ ਉਹਦੇ ਓਨੇ ਵਿਰੋਧ ਦੇ ਵਿੱਚ ਖੜਦੀ ਆ ਸੱਚ ਬੋਲਣ ਵਾਲੇ ਦੇ।
बुला गेंदा बुला गेंदा सच कहां ता भांबड़ मचदा ए चुप रहा कुछ ना बचदा ए जच जच के जेबा कहंदिया मुंह आई बात ना रहंदी ए खालसा जी ए दुनिया तो तुर जाना याद रखियो भुल जांदे कुर्बानी दा राह जेड़े ओ ता पटकदे पटक जांदे अणखी कदे अटकाया नहीं अटक सकदे बुज़दिल हुंदे आ जेड़े अटकदे अटक जांदे योदे सूरमे सिरां दे करन सौदे आपेशक झटकदे झटक जांदे आशिक सूरमे आप वतन दी शान खातर गोली फांसी चरखड़ी लटकदे जांदे तेग इश्क दी जिन्ना नु झटक दी ए टठे दिलां दी ओ उम्मीद हुंदे ओ कतलगाहां भी पूजियां जांदियां ने जी लाल मामा ते जिथे शहीद हुंदे मामा दे पुत जेस धरती उत्ते उहनां दा लहू डुलदा उत्थे ओ खुदाबंद करीम भी ओ सजदा करदा शहादत के कतरा खून में शिपाई मां होता है जुल्म जिसने डोपे वो बही सलाबे हाँ, जे बोही सैलाबे तूफान होता है शहीदों की कतलगाह से क्या वेतर है काबा शहीदों की खाक पे तो खुदा भी कुर्बान होता है पर जो होते हैं सच्चे देश भगत ए मोदी भगत बथेरे आ गोदी भगत भी बथेरे आ पर याद रखियो जो होते हैं सच्चे देश भक्त वो ना उम्मीद नहीं होते सच्चा जो लोग पंथ का कौम का बुरा करें वो काबिले दीद नहीं होते ये दर्द वतन के जज्बे हैं जो कभी खरीद नहीं होते बेधड़क कहता हूँ वो देश है मुर्दों का सच्चा जिसमें पैदा शहीद नहीं होते भक्त सूरमा ते दान करने वाला पैदा लाल माता विरली करे कोई कोई हाँ। हर कोई अपनी पंड नू चुकदा है ते पंड किसे दी सीस ते तरे कोई कोई मिठा बोलिया दुनिया खुश हुंदी कौड़ा बोलिया किसे दा जरे कोई कोई खातरी अपने मरगी कल दुनिया ए प्रदेश ते कौम लई मरे कोई कोई जिना देश बदले कौम बदले नेकी बदले सच बदले गैरत बदले अनख बदले सवै मान नु जिउंदा रखण लई सिर धरती बाजी लाई उन्हां अज तक दे शहीदां नु मरीदां नु प्यारियां नु सच्यारियां नु निहंग सिंघां नु भुचंग सिंघां नु अदब दईए अकीदत सत्कार भेंट करिए ते उन्हां नु फतेह गजाइए सतगुरां नु सीस झुकाइए ते आखिए जी वाहिगुरु जी का खालसा वाहिगुरु जी की फतेह तुर हर किने जाणा कलगीधर गुरु गोबिंद सिंह साहब जी का जिक्र बालम जी पर नामधारी पंथ दे विचों होए आ और संगत जी विद्वान एडे जो कलगीधर जी का बाबा दया सिंह जी का जिक्र चलता सी ना ते बाबा दया सिंह साहब हो रही पहला ते जो क्या वो कलगीधर जी की कलम लिखती है भी नीस जात कुलन के हम बच्चे रैत नामिया के बचन मारे नीमिया जातां दे की करिए साहब जी असी कुछ नहीं कर सकते मारे कहते बहुत कुछ कर सकते हो पंचो त्यार करके पंचो पड़ी थी बाणी पंचो दिए ककारा आ बेहयात जिसका मुतलाशी था सिकंदर जो इमतहा में उतरे उनको असल पीला रहा तासीरे इस दुआ की अक्सीरे ऐसी देखी मुर्दों में जाने आई चिड़ियों ने बाज मारा चिड़िया ने बाजा का धामा कर छड़िया तुसी योधे हो तुसी पंजे ही कृपा करो ते आंदे फिर बालम साहब ही लिखदे कहिंदे फिर पंजी पासे हो गए ना कहिंदे महाराज जे ए हक देंदे हो ना ते फिर साडी भी एक बेनती है महाराज कहिंदे केड़ी कहिंदे केहा दया सिंह बणन बहुत ही औखा हम सिंह बने सीस अपने कटाए के महाराज कम सौखा थोड़ी आ सीस वटे खेड खेडी जे तुसी ते गुरु हो कृपा करो केहा दया सिंह बणन बहुत ही औखा हम सिंह बने सीस अपने कटाए के सीस की है फीस होए सिंगन की रीस पाछे महाराज देंगे हम अमृत तो क्या दोगे दसो जी गणाए के महाराज कहते अमृत का मुल पाहुल का दाम तो दे ना सकूं
अमृत दा मुल मैं नहीं दे सकदा दया सिंह सच पहल कदम तो दे ना सकू ना जाय दिया तन पाप कपा के सभी आकाश पताल दियो और रब सस दोनों साथ रड़ाए के सच खंड सौ बार दियो इंद्रपुरी का राज सजाए के तो भी पहल का दाम ना पूजस कहे कभी बालम शीस झुकाए हां दाम तो ना दे सको फिर लिखया है रागी साधु सिंह होरी अमर कर दते इस अमर रचना ने दाम तो ना दे सकूं भेटा मंजूर करो सुनो दया सिंह जो जो, जो भेट मैं चढ़ाऊंगा पिता को कटाई के जैसे खून की खलाई होली तैसी होली बेटों के मैं खून की खलाऊंगा दो को चमकौर में कटा दूंगा कट्टारों संग दो को सरहंद में दीवारों में चनाऊंगा शीस पहना ताज होगा एक दिन ऐसा आ जाएगा हाथ पहना बाज होगा खुश गया राज होगा लाबारस कहलाऊंगा ओए सुखों के समेत वाहिगुरु सरबंस सब भेंट किया वाहिगुरु दया सिंह अब तो पला दे पौल मैं सेवक कहलाऊंगा वाहिगुरु कलगियां वाले ने जो क्या करके दिखाया खालसा जी कलगी धरजी वर्गे कलगी धरजी ही ने एक विद्वान जो ए आख्या ना महात्मा जी नू कही जांदे कादा महात्मा होए रंगीला गांधी कदे किताब पढ़े पता लग जो महात्मा सी के रंगीला सी की करदा सी ओ मोहन चंद करमदास सब तो बड़े पुआड़े दी जड़ अंग्रेजा ली कम करदा रहा ओदे सारे कम नहीं आए ने अखे बापू बापू मैं तो कहना उन्हें बापू कहने वाले बापू तेन भुलिया बापू अपने भुलेखे किसी होर उत्ते डुलिया आ जा तेरे बापू दियां दसां मैं निशानियां भुल गया सिंगा ओ दियां कुर्बानियां तेरे बापू शीस दमाला है खंडे तोड़े बाला है ते ओ ओसरों गंजा है आ बीबियां जिवें करेले करोड़ दियां इदां दी उहदी टिंड ते कड़ाई दे कुंडे वर्गे उहदे कन्न इहो जिहा खड़कणे आ जिहनूं बापू बणाउणा ओए तेरे बापू सी इस्तेमाला है खंडे तोड़े वाला सिरों गंजा है तेरे बापू हाथ हाथ खंडा है ते ओदे कोल डंडा है तेरे बापू सी इस चक्कर ते ओदे कोल चक्री ओ चक्री जी कमाई है आजादी आई फिर आख दे हुण हुण क्यों पंजाबी मामा दे पुत मरवाउंदे हो कदे लेह लद्दाख ते कदे इधर ते कदे उधर वेखो साडा दुखांत बापू बापू हक्कां लई लड़ रहा सेंटर दी सरकार नाल सच्चा ते उसे बापू दा पुत ओए उन्हां दी राखी करन वास्ते हद्दां सरहद्दां ते ओ दूसरे मुल्कां दे नाल लड़दा फिरदा दोनों पासे मरते असीं रहे आ मरन वाले असीं मराउण वाले साडे सच्चाई जे जो सच्चाई जे ओ कहनी चाहीदी आ इह पंथ ते है सरदारां दा ਇਹ ਸਾਡਾ ਪੰਥ ਤੇ ਹੈ ਸਰਦਾਰਾਂ ਦਾ ਪਰ ਕੀ ਕਰੀਏ ਇੱਥੇ ਘਾਟਾ ਵੀ ਨਹੀਂ ਗਦਾਰਾਂ ਦਾ ਸੱਚ ਗਦਾਰ ਘੱਟ ਨੇ ਕਿਤੇ ਸਾਡੇ ਓਏ ਅਸੀਂ ਭਿੜ ਗਏ ਮੱਛਰੇ ਹਾਥੀ ਨਾਲ ਅਸੀਂ ਭਿੜ ਗਏ ਮੱਛਰੇ ਹਾਥੀ ਨਾਲ ਅਸੀਂ ਭਿੜ ਗਏ ਮੱਛਰੇ ਹਾਥੀ ਨਾਲ ਅਸੀਂ ਇੰਜਣ ਤਲੇ ਛਾਤੀ ਨਾ ਟੈਂਕ ਤੋਪਦਾ ਪੈਸਾ ਨੂੰ ਸਾਡਾ ਜਨਮ ਹੋਇਆ ਹਥਿਆਰਾਂ ਚੋ ਨਾ ਤੀਰਾਂ ਨਾ ਤਲਵਾਰਾਂ ਚੋ ਸਿੱਖ ਕੌਮ ਡਰੇ ਗੱਦਾਰਾਂ ਤੋਂ ਸਾਨੂੰ ਬੈਰੀ ਤੋਂ ਕੋਈ ਖਤਰਾ ਨਹੀਂ ਡਰ ਲੱਗਦਾ ਆਪਣੀਆਂ ਯਾਰਾਂ ਤੋਂ ਸਿੱਖ ਰਾਜ ਦਾ ਹੋਇਆ ਅੰਤ ਕਿਉਂ ਕਿਉਂ ਅੰਤ ਹੋਇਆ ਪਾ ਗਏ ਸ਼ਹੀਦੀ ਸੰਤ ਕਿਉਂ ਓਏ ਮੁੜ ਕੌਮ ਚ ਆਏ ਮਸੰਦ ਕਿਉਂ ਕੁਝ ਲੋਕ ਗਿਰੇ ਕਿਰਦਾਰਾਂ ਤੋਂ ਕਿਰਦਾਰ ਅੱਛਾ ਜੀਵਨ ਚੰਗੀ ਯਾਦ ਰੱਖਿਓ ਨਰੋਈ ਸੋਚ ਅੱਜ ਵੀ ਕੋਈ ਪੋਟਿਆਂ ਤੇ 4 ਲੀਟਰ ਗਿਣ ਕੇ ਦੱਸਦੇ ਪੰਜਾਬ ਦੇ ਵਿੱਚ ਆ 4 ਲੀਟਰ ਚੋਟੀ ਦੇ ਆ ਜਿਹੜੇ ਸੈਂਟਰ ਹਿਲਾ ਕੇ ਰੱਖ ਦੇਣੇ ਹੈ ਕੋਈ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਭਿੰਡਰਾਂ ਵਾਲਿਆਂ ਤੋਂ ਬਾਅਦ ਵਾਹ ਸੱਚਮੁੱਚ ਆਉਣ ਜਿਹੜੇ ਮਰਜ਼ੀ ਬਣਿਆ ਕੋਈ ਫਿਰੇ ਖਾਲਸਾ ਜੀ ਜਿਹੜੇ ਪੰਥ ਦੇ ਯੋਧੇ ਜਰਨੈਲ ਸਨ ਉਹਨਾਂ ਨੂੰ ਅਸੀਂ ਆਪ ਰੋਲਿਆ ਉਹ ਬੁੱਢੇ ਦਲ ਦੇ ਤਰਨਾ ਦਲਾਂ ਦੇ ਜਥੇਦਾਰ ਵਿਧੀ ਚੰਦੀਏ ਮਹਾਂਪੁਰਖ ਤਦੋਂ ਹੀ ਅਖਿਆਲੇ ਵਾਲੇ ਬਾਬੇ ਬੈਠੇ ਨੇ ਖਾਲਸਾ ਜੀ ਅਸੀਂ ਚਾਹੁੰਦੇ ਹਾਂ ਅੱਗੇ ਲੱਗਣ ਤੇ ਖਤਮ ਹੋ ਜਾਣ ਓਏ ਆਖਰੀ ਸ਼ਸਤਰ ਜੇ ਨਿਹੰਗ ਸਿੰਘ ਆਖਰੀ ਹਥਿਆਰ ਇਹ ਆਖਰੀ ਹਥਿਆਰ ਅਖੀਰ ਵਿੱਚ ਵਰਤੀ ਦਾ ਹੁੰਦਾ ਕਿ ਪਹਿਲਾਂ ਹੀ
धन गुरु गोबिंद सिंह साहब कलगीधर जी ने लिखिया हरजू हर मंदिर आवेंगे, ए भाग पाया हर संभल के हरजू हर मंदिर आवेंगे, निकलंक अवतार कहावेंगे। कलगीधर जी जदों आउणगे चढ़नगे ते जरनैल जदों पातशाह बन के चढ़े ते फौजां नाल चढ़नगियां ना, महाराज कहिंदे 96 करोड़ खालसा आ गिणतियां मिणतियां च पई, ओ जी इन्ना कित्थों आजू भई, तैनूं कहदा फिक्र होए, ओ पंथ दा मालिक आप ही पैदा करू। महाराज नूं महाराज कहिंदे हवाई ऐसी चला देंगे, हवाई जिहनूं लग जाऊ ओही सिंह बनदा जाऊ। हुण सतगुरु चाहुणो ते दरख्तां नूं लैके तुर पैण, दरख्तां नूं हुक्म करन चलो, ए उहनां दे विच जिंद है नहीं कदे, मालिक ने वह जो चाहन वह कर सकते ने। महाबली तपस्वी मर्द योदा, महाबली तपस्वी मर्द योदा, महाबली तपस्वी मर्द योदा, पिता पंथ दा, पिता पंथ दा एक अकाल दा पुत्त, मां गुजरी दे दुध दी महाशक्ति, मां गुजरी दे दुध दी महाशक्ति, मां गुजरी दे दुध दी महाशक्ति, मुड़के जमना अगे जी। महाराज से पाछा कृपा करे, ओए गुरमुख प्यारे बापू कहन वाले, बापू तेन भुलिया, बापू दे भुले के किसे होर उत्ते डुलिया, तेरे बापू दियां दसा मैं निशानियां भुल गया, का तू सिंगा ओदियां कुर्बानियां, ओदे सीस दमाला खंडे तोड़े वाला ते ओस रो गंजाए, तेरे बापू हथ खंडा ते ओदे कोल डंडाए, तेरे बापू सीस चक्कर ते ओदे कोल चक्री, तेरा बापू ता बाजां वाला आ ओदे कोल बकरी, इन्ना कदे कह दिया करो, ये तुहाडा हक बनता ही आ, जे बकरी रखदा बकरी वाला कहता कोई गुनाह कर दे, ए साडा बापू बाजां वाला आ ते ओ, पर बकरी कहिंदे आम नहीं सी, खासी सी, उहनूं भी सोना खड़ाउंदा सी, दुध जिउं दा पीणा सी, एक्सपैरिमेंट ही उत्ते हुंदे सी, लोकां नूं कहिंदे आ जी है शाकाहारी अहिंसा परमो धर्मा, ते भगत सिंह वर्गिया नूं सूली फांसी चढ़ाउण दे विच इन्हां लोकां दे हाथ, एहो जे लोक याद रखियो वीरो, अज जद वी देस नूं खून दी लोड पैगी हम ही हस के भरी पंजाबियां ने रचिया किते सुंबर जां बिद माता, अल्लाड़ी मौत दी भरी पंजाबियां ने चौहां पासियां तों किधरों आई गोली, पहला हिक ते जरी पंजाबियां ने, ਇਹ ਸਚਾਈ ਜੇ ਸਾਡੇ ਦੇਸ਼ ਦੀ, ਚੌਹਾਂ ਪਾਸਿਆਂ ਤੋਂ ਕਿਧਰੋਂ ਆਈ ਗੋਲੀ, ਪਹਿਲਾਂ ਹਿੱਕ ਤੇ ਜਰੀ ਪੰਜਾਬੀਆਂ ਨੇ, ਪੰਜਾਂ ਨਦੀਆਂ ਦੀ ਧਰਤੀ ਹੈ ਜਾਗੀ ਉੱਤੇ ਜਿਹੜੀ ਮੌਤ ਦੀ ਹਿੱਕ ਤੇ ਬਸਦੀ ਏ, ਇੱਕ ਮਾਂ ਪੰਜਾਬਣ ਅਣਖ ਬਦਲੇ ਜਿਹੜੀ ਪੁੱਤ ਮਰਵਾ ਕੇ ਵੀ ਹੱਸਦੀ ਏ, ਇਹ ਧੰਨ ਮਾਈਆਂ ਜਿਨ੍ਹਾਂ ਨੇ ਧੰਨ ਕੁਰਬਾਨੀਆਂ ਕਰਕੇ ਵਿਖਾਈਆਂ, ਔਰ ਅੱਜ ਵੀ ਖਾਲਸਾ ਜੀ ਚੇਤੇ ਰੱਖੇ ਇਹ ਸੈਂਟਰ ਦੀ ਸਰਕਾਰ, ਓਏ ਅਸੀਂ ਭੀਖ ਨਹੀਂ ਮੰਗਦੇ, ਮਦਾ ਗੋ ਭੁਲੇਖਾ ਕਹੇ ਆ ਜੀ ਰੱਦ ਕਰ ਦਿਓ, ਉਹ ਜੀ ਰੱਦ ਕਰ ਦਿਓ, ਇਹਦੇ ਚੰਗਾ ਹੋਇਆ ਇਹ ਲਹਿਰ ਤੇ ਚੱਲਣੀ ਸੀ ਕੋਈ ਹੋਰ ਢੰਗ ਨਾ, ਇਹ ਕਲਗੀਆਂ ਵਾਲੇ ਨੇ ਕਲਾ ਹੋਰ ਵਰਤਾ ਤੀ, ਉਹ ਕਲਾ ਵਰਤਾ ਸਕਦੇ ਨੇ ਉਹਨਾਂ ਨੇ, ਇਹ ਸਾਡੇ ਸਿਰ ਨਹੀਂ ਆਉਣ ਦਿੱਤਾ, ਆ ਸਰਸੇ ਵਾਲੇ ਨੂੰ ਕੋਈ ਗੁਰੂ ਕਾ ਸਿੰਘ ਗੱਡੀ ਚਾੜ ਦਿੰਦਾ ਨਾ ਤੇ ਇਹਨਾਂ ਕਹਿਣਾ ਸੀ ਹਾਲਾਤ ਖਰਾਬ ਕਰਤੇ, ਮਹਾਰਾਜ ਕਹਿੰਦੇ ਆਪ ਲੜੂ ਨਾ ਫੌਜ ਲੜਾਊ, ਭੱਟ ਬੀਰ ਨਾ ਸੇਤੀ ਬਾਂਧ ਮਗਾਊ, ਨਾ ਛਾਡੂ ਖਲਕ ਨਾ ਛਾਡੂ ਬਲਖ, ਪਰਬਤ ਕਾਟੂ ਈਰਾਨ ਖੁਰਾਸਾਨ ਕੇ, ਮੇਰੋ ਨਾਉ ਗੁਰੂ ਗੋਬਿੰਦ ਸਿੰਘ ਸੋਢੀ ਰਾਏ, ਅਸ ਖਿਲਾਉ ਨਾ ਸਭ ਖਲਕਤ ਰਾਜ ਸਾਜ, ਬਾਂਧ ਮਗਾਉ ਗੋਛੇ ਕਮਾਨ ਕੇ, ਬੜੇ ਸਾਡੇ ਤੇ ਕੇਸ ਕਰਦੇ ਰਹੇ, ਆਖੇ ਜੀ ਬਾਬੇ ਨੂੰ ਆਇਆ ਕਹਿਤਾ ਉਹ ਕਹਿਤਾ, ਉਹ ਜਗਰਾਉ ਉੱਥੇ ਬਰਾੜ ਬਰਾੜ ਐਸ ਐਸ ਬੀਆਂ ਦਾ ਕੀ ਗਾਇਆ ਸੀ, ਮੈਂ ਕਿਹਾ ਜੀ ਗਾ ਕੇ ਸੁਣਾਈਏ ਕਿ ਓਦਾਂ ਹੀ ਸੁਣਾ ਦਈਏ, ਕਹਿੰਦਾ ਏਦਾਂ ਹੀ ਸੁਣਾ ਦੋ, ਮੈਂ ਕਿਹਾ ਜੀ ਇਹ ਕਿਹਾ ਸੀ ਵੀ ਅਬਦਾਲੀ ਅਸੀਂ ਭਜਾਇਆ, ਅੱਗੇ ਮੈਂ ਕਿਹਾ ਅੱਗੇ ਕਿਹਾ ਸੀ ਵੀ ਉਹ ਇੱਕ ਬੀਬੀ ਦਾ ਦਿੱਲੀ ਚ ਭੋਗ ਵੀ ਪਾਇਆ, ਕਹਿੰਦਾ ਅੱਗੇ ਮੈਂ ਕਿਹਾ ਬੈਦਿਆ ਦੀ ਹਵਾ ਵੀ ਕੱਢੀ, ਮੱਸੇ ਦੀ ਧੌਣ ਵੀ ਵੱਢੀ, ਬੈਦੇ ਦੀ ਹਵਾ ਵੀ ਕੱਢੀ, ਸਾਡੇ ਜਿੰਦੇ ਸੁੱਖੇ ਵਰ ਗਏ ਹੱਥ ਟਿਕਾਣੇ ਪਾਉਂਦੇ ਆ, ਫਿਕਰ ਕਰਿਓ ਨਾ ਸਾਨੂੰ ਬਦਲੇ ਲੈਣੇ ਆਉਂਦੇ ਆ, ਹੈ ਕਹਿੰਦਾ ਆ ਨੀ ਜੇ ਚ ਸਰਸੇ ਵਾਲੇ ਦਾ ਆ, ਮੈਂ ਕਿਹਾ ਸਵਾਦ ਤੂੰ ਵੀ ਲੈਣਾ ਬਰਾੜ ਸਾਹਿਬ, ਜੇ ਉਹ ਬਰਾੜ ਬਾਬੇ ਦਾ ਹੀ ਸੀ ਉਹ ਕਿਹੜਾ ਸੀ, ਕਹਿੰਦਾ ਉਹ ਸੁਣਾਓ, ਮੈਂ ਕਿਹਾ ਉਹ ਸੀ ਜੇ ਉਹ ਜੋਧਾ ਜਿਉਂਦਾ ਹੁੰਦਾ, ਸਰਸੇ ਵਾਲਾ ਜੰਮਦਾ ਹੀ ਨਾ, ਉਹ ਨੂਰ ਮੈਲੀ ਆਸੜਿਆ ਜਾ ਭਈਆ,
ਸਾਡੀ ਗੁਰਮਰਿਆਦਾ ਭੰਨਦਾ ਹੀ ਨਾ ਪਰ ਫਿਰ ਲੱਗਾ ਵਿਆਹ ਉਦੋਂ ਦਾ ਜੇ ਸਾਡੇ ਨਾਲ ਪੰਗਾ ਲਿਆ ਤੇ ਆਹ ਹਾਲ ਹੁੰਦਾ ਆਪਣੀ ਆਪਣੀ ਰੋਲ ਰੋਲ ਕੇ ਮਾਰਦੇ ਆ ਜੇ ਉਹ ਯੋਧਾ ਜਿਉਂਦਾ ਹੁੰਦਾ ਸਰਸੇ ਬਾੜਾ ਜੰਮਦਾ ਹੀ ਨਾ ਨੂਰ ਮਹਿਲਿਆ ਆ ਸੜਿਆ ਜਾ ਭਈਆ ਸਾਡੀ ਮਰਿਆਦਾ ਭੰਨਦਾ ਹੀ ਨਾ ਹੁੰਦੀ ਨਾ ਇੱਥੇ ਮਨਮਤ ਗੂੰਜਾ ਪੈਂਦੀਆਂ ਗੁਰੂ ਗ੍ਰੰਥ ਦੀਆਂ ਮੈਂ ਕਿਹਾ ਹੀ ਗਿਆ ਸੀ ਸਿੱਖ ਪੰਥ ਨੂੰ ਅੱਜ ਵੀ ਲੋੜਾਂ ਉਸੇ ਪਿੰਡਾਂ ਵਾਲੇ ਸੰਤ ਦੀਆਂ ਮੈਂ ਕਿਹਾ ਗਾਂ ਵੀ ਸੋਣਾ ਕਹਿੰਦਾ ਜੀ ਬਸ ਕਰੋ ਤਸੱਲੀ ਹੋ ਗਈ ਖਾਲਸਾ ਜੀ ਉਹਨਾਂ ਯੋਧਿਆਂ ਦੇ ਨਾਮ ਦੇ ਵਿੱਚ ਬਰਕਤਾਂ ਨੇ ਓ ਬਾਬੇ ਜੋ ਕਹਿੰਦੇ ਸੀ ਉਹ ਕਰਕੇ ਵਿਖਾਉਂਦੇ ਸੀ ਕਿਉਂ ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਮਿਹਰਾਂ ਸਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਕਿਰਪਾ ਉਹਨਾਂ ਖੰਡੇ ਦੀ ਧਾਰ ਚੋਂ ਜਨਮ ਦੇ ਕੇ ਬਾਬੇ ਕਹਿੰਦੇ ਹੁੰਦੇ ਸੀ ਪਿੰਡਰਾਂ ਵਾਲੇ ਤੇ ਕਲਗੀਆਂ ਵਾਲੇ ਦੀਆਂ ਮਿਹਰਾਂ ਬਾਜਾਂ ਵਾਲੇ ਨੇ ਖੰਡੇ ਦੀ ਧਾਰ ਚੋਂ ਜਨਮ ਦੇ ਕੇ ਮਾਤਾ ਪਰਾ ਸਾਡਾ ਲਾ ਦਿੱਤਾ ਡੇਰਾ ਅੰਮ੍ਰਿਤ ਛਕਾ ਕੇ ਅਮਰ ਕੀਤਾ ਸਾਨੂੰ ਹਨੇਰੇ ਚੋਂ ਕੱਢਿਆ ਬਖਾਇਆ ਸਵੇਰਾ ਫੜਾਇਆ ਹਮੇਸ਼ਾ ਲਈ ਬਾਣੀ ਦਾ ਪੱਲਾ ਬੱਜਰ ਕਰੈਤਾਂ ਤੋਂ ਬਚਣਾ ਸਿਖਾਇਆ ਓਏ ਸਿਰ ਨੂੰ ਰੱਖ ਕੇ ਆ ਤਲੀ ਦੇ ਉੱਤੇ ਤਲੀ ਦੇ ਉੱਤੇ ਆ ਤੇਗਾਂ ਦੇ ਧਾਰਾਂ ਤੇ ਨੱਚਣਾ ਸਿਖਾਇਆ ਜੇ ਕਿਤੇ ਸ਼ਾਂਤੀ ਵਿਖਾਉਣੀ ਵੀ ਪੈ ਜੇ ਬੰਦ ਬੰਦੇ ਆਪਣਾ ਕਟੋਣਾ ਵੀ ਆਉਂਦਾ ਪਰ ਲੋੜ ਪੈ ਜੇ ਕਿਤੇ ਵੀਰਤਾ ਦੀ ਬਿਨਾਂ ਸਿਰ ਤੋਂ ਲੜ ਕੇ ਵਿਖਾਉਣਾ ਵੀ ਆਉਂਦਾ ਇਹ ਕਰ ਦਿੰਦੇ ਖੁੰਡੀਆਂ ਰੰਬੀ ਦੀਆਂ ਧਾਰਾਂ ਧੜਕ ਧੜਕ ਧੜਕਦੇ ਧੜਕਦੇ ਕਦੇ ਨਹੀਂ ਖੋਪਰ ਲਹਦੇ ਓਏ ਲੈ ਜਾਵੇ ਖੋ ਕੇ ਕੋਈ ਗੈਰਾਂ ਦੇ ਡੋਲੇ ਤੇ ਰੋਟੀ ਦੀ ਬੁਰਕੀ ਵੀ ਮੂੰਹ ਵਿੱਚ ਨਪਾਉਂਦੇ ਚੜਿਆ ਵੇ ਹਿੰਦੇ ਤੇ ਕੋਈ ਨਾਤਰ ਦਾ ਚਾਚਾ ਇਹ ਜ਼ਾਲਮ ਗੇ ਲੁੱਟਾਂ ਨੂੰ ਰੋਕਣ ਨਹੀਂ ਬਣਿਆ ਮੈਲੀ ਅੱਖੇ ਜੇ ਕੁਛ ਪੰਥ ਵੱਲ ਵੇਖੇ ਓਏ ਸੁਣ ਲਓ ਸੈਂਟਰ ਵਾਲਿਓ ਮੈਲੀ ਅੱਖੇ ਜੇ ਕੋਈ ਪੰਜਾਬ ਵੱਲ ਵੇਖੇ ਫਿਰ ਆ ਕਸੁੰਨ ਉਹਦੀਆਂ ਧਾਰਾਂ ਤੇ ਫੇਂਗਣ ਨਹੀਂ ਬਣਿਆ ਇਹ ਪੰਥ ਜਿਉਂਦਾ ਰਿਹਾ ਹੈ ਇਹ ਜਿਉਂਦਾ ਰਹੇਗਾ ਇਹ ਕਰਕਦਾ ਰਿਹਾ ਹੈ ਇਹ ਕਰਕਦਾ ਰਹੇਗਾ ਇਹ ਕਲੀਆਂ ਤੋਂ ਕੋਮਲ ਤੇ ਪੱਥਰਾਂ ਤੋਂ ਕਰੜਾ ਆਹਾ ਕਰਕਦਾ ਗੜਕਦਾ ਬਰਕਦਾ ਰਹੇਗਾ ਇਹ ਦੁੱਖਾਂ ਵਿੱਚ ਸੁੱਖਾਂ ਵਿੱਚ ਜੰਗਲਾਂ ਵਿੱਚ ਮੰਗਲਾਂ ਵਿੱਚ ਰੋੜਾਂ ਵਿੱਚ ਰੱਕੜਾਂ ਵਿੱਚ ਬੰਜਰਾਂ ਵਿੱਚ ਖੜਾਂ ਵਿੱਚ ਗੜਿਆਂ ਵਿੱਚ ਮੀਆਂ ਵਿੱਚ ਸਰਾਂਦੀਆਂ ਨੀਆਂ ਵਿੱਚ ਮੁਸ਼ਕਲ ਦੀ ਘੜੀ ਵਿੱਚ ਮਕੌਰ ਦੀ ਘੜੀ ਵਿੱਚ ਇੱਕੋ ਜੀ ਜ਼ਿੰਦਗੀ ਗੁਜ਼ਾਰਨੀ ਜਾਣਦੇ ਆ ਔਰ ਯਾਦ ਰੱਖਿਓ ਅਸੀਂ ਕਿਸੇ ਕੋਲੋਂ ਭੀਖ ਨਹੀਂ ਮੰਗਦੇ ਖਾਲਸਾ ਜੀ ਬਾਜਾਂ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਹਨਾਂ ਕੇਸ ਕਰਦੇ ਟੱਲਿਓ ਜੋਗ ਦੇ ਕੇ ਸਾਨੂੰ ਜੋਗ ਕਮਾਵਣਾ ਸਿਖਾ ਦਿੱਤਾ ਬਾਜਾਂ ਵਾਲੇ ਪਾਤਸ਼ਾਹ ਨੇ ਸਾਨੂੰ ਮੁਰਦਿਆਂ ਨੂੰ ਮਰਦ ਬਣਾ ਦਿੱਤਾ ਇੱਕ ਨਾਲ ਇੱਕ ਤੇ ਲੜਦਾ ਹੈ ਜੱਗ ਤੇ ਹੁਣ ਇੱਕ ਨੂੰ ਲੱਖਾਂ ਨਾਲ ਲੜਾ ਦਿੱਤਾ ਜੋ ਕਿਹਾ ਸੀ ਕਰਕੇ ਸਿਖਾ ਦਿੱਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਪੰਥ ਰੜਕ ਮੜਕ ਨਾਲ ਜਿਉਂਦਾ ਰਿਹਾ ਤੇ ਸਦਾ ਹੀ ਰੜਕ ਮੜਕ ਨਾਲ ਹੀ ਜਿਉਂਦਾ ਰਹੇਗਾ ਐ ਮੈਂ ਕਰਾਂ ਪਹਿਲੀਆਂ ਗੱਲਾਂ ਸਾਡਾ ਹੁੰਦਾ ਆ
भाई सानू ऐवे नी लोक सरदार कहंदे असर देके लईयां सरदारियां ने असर देके लईयां सरदारियां ने बढ़िया बड़े फेर ले बढ़िया बड़े फेर ले बढ़िया बड़े फेर ले मणके हुन्नी रहना पुछले बणके बढ़िया बड़े फेर ले मणके हुन्नी रहना पुछले बणके तोड़ अपनी तड़के खुद विच बणके बेला ना जगते रक्त मणकना रक्त मणकना शस्त्र तारी सूरे नहीं किसे दे मूरे चल दे देखो।
खालसा जी धन गुरु गोबिंद सिंह साहब पातशाह जी उन्होंने जो क्या करके विखा दिता बाजा वाले शहनशाह ने जे ये गल कही ना भी इन गरीब सिंह को दू पातशाही पातशाही दिती कि नहीं दिती याद करे हमरी गुरियाई है तो हम असं याद रखना धन गुरु गोबिंद सिंह साहब महाराज वर्गा ना कोई जग ते आया ते ना कोई होया ते ना कोई होना सच ओई ने कोई है जेड़ा सरबंस बार के भूआ दे पुत वार दे माता पिता सपुत्र ते अपना भी लू सोना मुकदस खून सुचा लो दखन नदेर की धरती से उन्होंने डुलिया छुरा बजा दे और मेरे कलगिया वाले शहनशाह धन गुरु गोबिंद सिंह साहब खालसा जी विद्वान कहिंदा उहदे चोज लिखणे ते पिन चाहीदा प्यार वाला उत्थे नहीं कम दूजे परे ते स्याही दा दसा की हवाले उहदे कौतकन रालिया दे किसे पासे तेग रख आखे सीस चाहीदा चीरा जट्टा छिंबिया नूं खंडे वाली पौल दे के बंद कीता रौला ऊंच नीच दी मनाही दा खालसा जी कि सौदा नीला ते कि सौदा प्रसादी पांच मिनट की बात है शान साहब एक ही नगमा कहना आप समाप्ति करके कट्ठे ही चलते खालसा जी कलगीधर गुरु गोबिंद सिंह साहब जी कि सौदा नीला कि सौदा प्रसादी हाथी कि सोहेबाज कि शहनशाही कि दीवान विच कविया का मान तोड़े एक ही सुना के छंद धन्ना सिंह काही दा कि हरकारे पासम बच्चों का हाल पुछे दसो नूरिया मेरे लाला की कोई खबर सुना नूरे दियां ताहां निकली जांदियां इन्ना ही कह होया शहीद हो गए महाराज कहिंदे फिर रो ना नूरिया रोंदा क्यों है उन्ना निक्किया ढोल सिपाहियां ने मेरी रख लई सरदारी इना मैनू प्यारी आ सिखी मैनू प्यारी साहबजादे नीहां विच खलोते ने उन्होंने लालच किड्डे किड्डे लालच धीआं दे डोले देण तक तैयार हो गया सी क्योंकि उहदी बेगम हिंदू परिवार तो मुसलमान मत दे विच कन्वर्ट करवाया आंदी ना मार ए कोमल कलिया कूलिया गर्दना ते वेखी कैर कमा ना दई इना सोनिया अच्छिया सूरतां नूं वेखी किते तू मरवा ना दई ए कम ना करी ओ शायद सोचदा झूठे आनंद वर्गे आज ये छत्ती के गदार 18वीं सदी च छत्ती गदार जिन्हां गदारां ने गदारी कीती उन्हां विचों एक भी मुसलमान नहीं उह छत्ती दे छत्ती सनातन धर्म नूं मन्नण वाले आ जिन्हें साडे सिंघां नूं मरवाया हरभगत नरंजणियां आ जिन्हूं जंडियाला गुरु कही जाने आ उह साडे गुरुआं करके जंडियाला गुरु थोड़ी आ इह ते हंदाल जिहड़ा गुरु बन के बैठा उहदी गां पीढ़ी जिन्हें साडे बड वडेरियां दा लहू पीता महताब सिंह चरखड़ी ते चढ़ाउण वाले ओ तारू सिंह नूं गिरफ्तार करवाउण वाले नरंजरीए एक थोड़ी किते करमा शीना किते ओ नशहरिया किते दूजा किते रामे के देश ना जावेंगे डेला बाटा माझे कई खावेंगे इन्हां लोकां नी गदारियां कीतियां एदां ही खालसा जी फिर गल उत्थे ही आ जांदी आ असी अज दुनिया दे महाराजे हुंदे जे साडे विच किते गदार ना हुंदे ओए असी दुनिया दे सरदार हुंदे पर साहिबजादे नीयां विच खड़ के एक ऐलान करके गए ओ कहिंदे पढ़ लो ला इलाहा इल्लल्लाह मुहम्मदुर रसूलुल्लाह ते की कहा उन्हां साहिबजादियां पढ़ लिया उन्हां गज के कहा साहिबजादियां कड़क के कहा सूबे पर
ਪਰਬਤ ਦਾਬਾ ਮਾਰ ਕੇ ਕੋਈ ਹਲਾ ਦੇ ਪਰਬਤ ਹਿਲ ਜਾਂਦਾ ਏ ਬੱਚੇ ਹੁੰਦੇ ਆ ਜਿਹੜੇ ਬੱਬਰ ਸ਼ੇਰਾਂ ਦੇ ਭੇਡਾਂ ਦੇ ਵਿੱਚ ਨਹੀਂ ਮਿਲ ਜਾਂਦੇ ਹੁਣ ਇਹ ਵੇਖਣਾ ਸੀ ਓਏ ਬੱਬਰ ਸ਼ੇਰਾਂ ਦੇ ਪੋਤਿਆਂ ਕੇ ਭੇਡਾਂ ਬੱਕਰੀਆਂ ਦੇ ਵਿੱਚ ਰਲ ਗਏ ਆ ਇਹ ਵੀ ਇੱਕ ਪਾਸਾ ਕਰਨਾ ਪੈਣਾ ਖਾਲਸਾ ਜੀ ਉਹ ਦਿਹਾੜੇ ਆ ਰਹੇ ਨੇ ਉਹਨਾਂ ਸਾਡੇ ਪਿਆਰਿਆਂ ਦੇ ਉਹਨਾਂ ਗੁਰੂ ਕੇ ਦੁਲਾਰਿਆਂ ਦੇ ਖੈਰ ਉਹਨਾਂ ਦੇ ਉਹ ਦਿਹਾੜੇ ਜਦੋਂ ਆਉਣਗੇ ਉਹ ਵੀ ਡਟ ਕੇ ਮਨਾਉਣੇ ਆ ਤੁਹਾਨੂੰ ਵਧਾਈ ਹੋਵੇ ਪ੍ਰਬੰਧਕਾਂ ਨੂੰ ਵਧਾਈ ਹੋਵੇ ਇਹ ਵੀਰ ਵਡਭਾਗੇ ਸਾਰੇ ਜਤਿੰਦਰ ਸਿੰਘ ਹੋਰੀ ਪ੍ਰਿੰਸ ਜੀ ਹੋਰੀ ਗੁਰਪ੍ਰੀਤ ਸਿੰਘ ਜੀ ਲਾਈਵ ਚੱਲ ਰਿਹਾ ਵੀਰੋ ਮਰਦਿਆ ਅੱਜ ਜਿਹੜਾ ਅੱਗੇ ਲਾ ਕੇ ਸਮਾਗਮ ਕਰਵਾਉਂਦਾ ਕਿਉਂਕਿ ਸਰਕਾਰਾਂ ਡਰਾਉਂਦੀਆਂ ਦੁਨੀਆ ਡਰਦੀ ਸੀ ਬੜੇ ਡਰਾਏ ਬਹੁਤ ਦੁਖੀ ਕੀਤਾ ਆ ਸਾਡੇ ਤੇ ਪਿੰਡਾਂ ਤੋਂ ਸ਼ੁਰੂਆਤ ਕੀਤੀ ਨਾ ਤੇ ਮੈਂ ਇਹਨੂੰ ਪੁੱਛਦਾ ਹੁਣ ਕਿੱਥੇ ਚਲ ਗਿਆ ਤੁਹਾਡਾ ਉਹ ਕੀ ਲੱਗਦਾ ਹੁਣ ਕੀ ਆਖੀਏ ਤੇ ਹੁਣ ਨੀ ਉਹ ਕਹਿੰਦੇ ਹੈ ਐਡੇ ਵੱਡੇ ਵੱਡੇ ਇਕੱਠ ਹੁੰਦੇ ਕਿਸੇ ਨੂੰ ਕੁਝ ਨੀ ਹੋਇਆ ਚੱਕ ਬਲਦੇਵ ਸਿੰਘ ਵਿਚਾਰਾ ਬਦਨਾਮ ਕਰਤਾ ਕਦੇ ਭਜਨ ਸਿੰਘ ਬਦਨਾਮ ਕਰਤਾ ਭਾਈ ਨਿਰਮਲ ਸਿੰਘ ਸਾਹਿਬ ਵਰਗਾ ਕੀਰਤਨੀਆਂ ਲੱਭ ਜਾਊ ਇਹਨਾਂ ਲੋਕਾਂ ਨੇ ਇਲਾਜ ਦੇ ਪੱਖੋਂ ਖਤਮ ਕੀਤਾ ਉਸ ਨੂੰ ਇਹਨਾਂ ਦੇ ਸਿਰੋਂ ਦਾ ਕਤਲ ਪੈਣਾ ਚਾਹੀਦਾ ਪਰ ਬਦਕਿਸਮਤੀ ਆ ਸਾਡੇ ਵਿੱਚ ਇੱਕ ਜੁੱਟਤਾ ਇੱਕ ਸੁਰਤਾ ਹੈ ਨਹੀਂ ਜੀ ਵੀਰੋ ਇਕੱਠੇ ਹੋ ਕੇ ਤੁਰ ਪਈਏ ਨਾ ਸ਼ੰਭੂ ਬਾਰਡਰ ਤੇ ਮੈਂ ਕਿਹਾ ਸੀ ਇਕੱਠੇ ਹੋ ਕੇ ਤੁਰ ਪਈਏ ਕੋਈ ਦੁਨੀਆ ਦਾ ਐਸਾ ਮਸਲਾ ਨਹੀਂ ਜਿਹੜਾ ਹੱਲ ਨਾ ਕਰ ਸਕੀਏ ਪਰ ਕੀ ਕਰੀਏ ਇਕੱਲੇ ਇਕੱਲੇ ਡਿਵਾਈਡ ਐਂਡ ਰੂਲ ਪਾੜੋ ਤੇ ਰਾਜ ਕਰੋ ਉਹਨਾਂ ਨੂੰ ਪਤਾ ਇਹ ਇੱਕ ਦੂਜੇ ਦੇ ਝੰਡੇ ਥੱਲੇ ਨਹੀਂ ਇਕੱਠੇ ਹੋਣਗੇ ਕਹਿੰਦੇ ਜ਼ਰੂਰ ਨੇ ਇੱਕ ਨਿਸ਼ਾਨ ਥੱਲੇ ਇਕੱਠੇ ਹੋਵੋ ਇੱਕ ਨਿਸ਼ਾਨ ਥੱਲੇ ਜਦੋਂ ਪੁੱਛੀਏ ਕਿਹੜਾ ਕਹਿੰਦੇ ਜਿਹੜਾ ਸਾਡੇ ਕੋਲ ਫੜਿਆ ਹੋਇਆ ਆ ਜਾਓ ਨਿਸ਼ਾਨ ਸਾਹਿਬ ਥੱਲੇ ਪਰ ਜਿਹੜਾ ਸਾਡੇ ਵਾਲਾ ਉਹਦੇ ਥੱਲੇ ਆ ਜਾਓ ਆ ਕੁਝ ਕਰਦੇ ਫਿਰਦੇ ਆ ਲੋਕ ਇਹਨਾਂ ਨਾਲ ਵੀ ਸਿੱਝਣਾ ਪੈਣਾ ਗੱਲਾਂ ਕਰਨੀਆਂ ਪੈਣਗੀਆਂ ਖਾਲਸਾ ਜੀ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨੇਗੇ ਬਾਬਾ ਜਰਨੈਲ ਸਿੰਘ ਜਨਵੀ ਨਾਲ ਲੋਕਾਂ ਨੇ ਬੜਾ ਦੁਖੀ ਕੀਤਾ ਖੈਰ ਹੁਣ ਮੈਂ ਲੰਬਾ ਸਮਾਂ ਨਹੀਂ ਵੀ ਉਹਦੇ ਬਾਰੇ ਕੁਝ ਕਹਿ ਸਕਾਂ ਇੰਨਾ ਕਹਿ ਦਿੰਦਾ ਇੱਕ ਉਰਦੂ ਦਾ ਸ਼ਾਇਰ ਕਹਿੰਦਾ ਕਹਿੰਦਾ ਬਾਬਾ ਖੁਦਾ ਤੁਮਕੋ ਨਹੀਂ ਕਹਤੇ ਮਗਰ ਖੁਦਾ ਕੀ ਸ਼ਾਨ ਤੁਮ ਹੋ ਪੰਜਾਬੀ ਦਾ ਸ਼ਾਇਰ ਕਹਿੰਦਾ ਲੰਡਨ ਵਿੱਚ ਅਡਵਾਇਰ ਨੂੰ ਮਾਰ ਕੇ ਤੇ ਸੂਰਮਤਾਈ ਦਾ ਉਦਮ ਸਿੰਘ ਅੰਤ ਕਰ ਗਿਆ ਲਛਮਣ ਸਿੰਘ ਨੇ ਲਹੂ ਦੇ ਨਾਲ ਧੋਤੇ ਜਿਹੜੇ ਜ਼ੁਲਮ ਨਰੈਣ ਨੂੰ ਮਹੰਤ ਕਰ ਗਿਆ ਕੌਮ ਲਈ ਕੁਰਬਾਨੀ ਕੋਈ ਕਰੂ ਬਿਰਲਾ ਛੋ ਜਰਨੈਲ ਸਿੰਘ ਭਿੰਡਰਾਂ ਦਾ ਸੰਤ ਕਰ ਗਿਆ ਰਹਿੰਦੀ ਦੁਨੀਆ ਤੱਕ ਰੱਖਿਓ ਯਾਦ ਦਿਲਵਰ ਜੋ ਕੁਰਬਾਨੀ ਸਤਵੰਤ ਤੇ ਬੇਅੰਤ ਕਰ ਗਿਆ ਉਹਨਾਂ ਨੂੰ ਵੀ ਅਸੀਂ ਭੁੱਲਣਾ ਨਹੀਂ ਅਸੀਂ ਨਹੀਂ ਭੁੱਲਾਂਗੇ ਜਿੰਦੇ ਸੁੱਖਿਆਂ ਨੂੰ ਅਸੀਂ ਨਹੀਂ ਭੁੱਲਾਂਗੇ ਕੁੱਕੀ ਰਣਜੀਤ ਸਿੰਘ ਕੁੱਕੀ ਜਿਹੜੀ ਪੜ੍ਹਾਈ ਉਹ ਕਰਦਾ ਸੀ ਨਾ ਉਸ ਵੇਲੇ ਉਹ ਟੋਪਰ ਸੀ ਕਿਉਂ ਤੁਰਨਾ ਪਿਆ ਖੇਮ ਸਿੰਘ ਗਿੱਲ ਜਿਹੜਾ ਐਗਰੀਕਲਚਰ ਯੂਨੀਵਰਸਿਟੀ ਦਾ ਹੈੱਡ ਉਹਦਾ ਪਿਓ ਉਹ ਬੰਦੇ ਨੇ 18 ਸਾਲ ਗੁਰੂ ਪਿਆਰੇ 18 ਸਾਲ ਸੂਰਜ ਨਹੀਂ ਦੇਖਣ ਦਿੱਤਾ ਅਮਰੀਕਾ ਵਰਗੀਆਂ ਗੰਦੀਆਂ ਜੇਲਾਂ ਮੈਨੂੰ ਪਤਾ ਉਹਨਾਂ ਮੁਲਕਾਂ ਦੇ ਵਿੱਚ ਜਿਹੜੇ ਹਾਈ ਸਿਕਿਉਰਿਟੀ ਹਾਈ ਰਿਸਕ ਵਾਲੇ ਕੈਦੀ ਨੇ ਉਹਨਾਂ ਨੂੰ ਕਿਵੇਂ ਰੱਖਿਆ ਜਾਂਦਾ ਉਹ ਜਵਾਨੀਆਂ ਉਹਨਾਂ ਨੇ ਪੰਥ ਦੇ ਨਾਲ ਆਤੀਆਂ ਅਸੀਂ ਉਹਨਾਂ ਦੀ ਕਦਰ ਹੀ ਨਾ ਕਰੀਏ ਸਾਨੂੰ ਕੁੱਕੀ ਵੀ ਪਿਆਰਾ ਸਾਨੂੰ ਸੁੱਖੀ ਵੀ ਪਿਆਰਾ ਸਾਨੂੰ ਜਿੰਦਾ ਵੀ ਪਿਆਰਾ ਸਾਨੂੰ ਸੁੱਖਾ ਵੀ ਪਿਆਰਾ ਸਾਰੇ ਹੀ ਸਾਡੇ ਨੇ ਵੀਰੋ ਕਿਸੇ ਵਿਦਵਾਨ ਨੇ ਆਖਿਆ ਇਹ ਗੱਲ ਤੇ ਹਰ ਕੋਈ ਜਾਣਦਾ ਏ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ ਜਿੰਦਾ ਸੁੱਖਾ ਬੇਅੰਤ ਸਤਬੰਤ ਕੁੱਕੀ ਸੁੱਖੀ ਨਹੀਂ ਕਿਸੇ ਤੋਂ ਬਣ ਹੋਣਾ ਬੇਸ਼ੱਕ ਲੱਖਾਂ ਹੀ ਬੱਚੇ ਨੇ ਹਿੰਦੁਸਤਾਨੀਆਂ ਦੇ ਬੇਅੰਤ ਬੱਚੇ ਇੱਥੇ ਪੈਦਾ ਹੁੰਦੇ ਨੇ ਏਦਾਂ ਹੀ ਉਹ 20ਵੀਂ ਸਦੀ ਦਾ ਮਹਾਨ ਯੋਧਾ ਉਹ ਕਹਿਣੀ ਤੇ ਕਰਨੀ ਦਾ ਪੂਰਾ ਉਸ ਮਰਦ ਦੇ ਬਾਰੇ ਤਸਵੀਰ ਉਹ ਨਗਮਾ ਜਿਹੜਾ ਇਹ ਸੈਂਟਰ ਦੀ ਅੱਖ ਵਿੱਚ ਰੜ ਗਿਆ ਇਹਨਾਂ ਨੂੰ ਚੰਗਾ ਨਹੀਂ ਲੱਗਾ ਇਹਨਾਂ ਨੇ ਉਹ ਨਗਮੇ ਤੇ ਬੈਨ ਲਾਤਾ ਚੈਨਲ ਹੀ ਉਡਾਤਾ ਪਰ ਕੋਈ ਗੱਲ ਨਹੀਂ ਆ ਦਿਲ ਦੇ ਵਿੱਚ ਬੈਠਾ ਇੱਥੋਂ ਕਿੱਦਾਂ ਕੱਢ ਦਿਓਗੇ ਹਰ ਨੌਜਵਾਨ ਦੇ ਦਿਲ ਵਿੱਚ ਬੈਠਾ ਬਾਬਾ ਲਓ ਉਹ ਤਸਵੀਰ ਦਾ ਅੱਛੇ ਟਾਈਪ ਸੁਣਾਓ ਹੋਰ ਵੀ ਆਈਆਂ ਨੇ ਫਰਮਾਇਸ਼ਾਂ ਉਹ ਫੇਰ ਸਹੀ ਲਓ ਤੱਕੋ ਜਰਾ ਸੁਣਿਓ ਜਰਾ ਪ੍ਰੇਮ ਨਾਲ ਗਲ ਵਿੱਚ ਪਿਸਤਲ ਹੱਥ ਵਿੱਚ ਫੜਿਆ ਤੀਰ ਡਰਾਵੇ ਵੈਰੀ ਨੂੰ ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ ਉਹ ਬਾਬੇ ਦੀ ਤਸਵੀਰ ਉਹ ਬਾਬਾ ਇਹ ਕੌਮ ਦੀ ਤਸਵੀਰ ਹਰ ਨੌਜਵਾਨ ਦੇ ਦਿਲ ਤੇ ਟੰਗੀ ਹੋਈ ਆ ਲੋ ਸੁਣੋ ਵੀਰਾਂ ਦੇ ਕੋਲ ਪ੍ਰੇਮ ਦੇ ਲੰਮੀਆਂ ਲੰਮੀਆਂ ਬਾਵਾ ਬਾਲਾ ਛੀਣੀ ਮਾਦਾ ਜਾਇਆ ਦਮ ਤਮੀ ਤੱਕ ਸਾਲ ਦਾ ਸੇਵਕ ਗੁਰਾਂ ਨੇ ਆਪ ਕਲਾਇਆ ਸਾਲ ਦਾ ਸੇਵਕ ਗੁਰਾਂ ਨੇ ਆਪ ਕਲਾਇਆ
संत बाबा जरनैल सिंह जी खालसा जी पिंडरां वाले अज उन्ना दे नगमे उन्ना दा दैल जिस तो अज भी दिल्ली थरांदी आ ए भी कोई पता नहीं गुरु का लाओ लश्कर लैके हाथी घोड़िया समेत पता नहीं दिल्ली नू जाना पैना ओ भी पंथ नू मसला हल करना पैना वीरो कट्ठे होवो कले कले ना रह जा जे एक दूजे का सहयोग करो इन्नी को हाजरी ला लैनी साउंड वाले और साडे वीर मीडिया वाले इलेक्ट्रॉनिक प्रिंट मीडिया होर सारी सारे प्रबंध कजन धन्यवाद जी तुहाडा गुरु के वजीरां दा समूह सेवादारां दा सानू खुशे दे दिओ क्योंकि साडा सफर बाबा गतके दे जोर भी विखाउणे आ ओ कृपा हुण तुसी करिओ आनंद साहिब दा जाप होवेगा उस तो पहला भाई साहिब आप संगतां दा धन्नवाद करनगे ते जो प्रोग्राम है गतका अखाड़ा जिनी गुरमुख प्यारो इत्थे करतब जंगी करतब विखाउणे आ ओ आप जी दे नाल ओ विचार करनगे रहमत टीवी सुरखाब टीवी अते के टीवी सारी टीवियां तो इमारत दी कृपा वेखो सुरखाब ओ सुरखाब किन्ना सोहना नाम जचिया सुरखाब टीवी वाले रहमत बाणी टीवी वाले और एदां ही के टीवी वाले धन्नवाद करदे आ सिंह प्रोडक्शन वालियां दा भी धन्नवाद यार सानू इह गल दा माण है इन्हां चैनलां दी आरंभता इन्हां गुरु प्यारियां ने दासरियां नू भी माण दित्ते जदों आरंभता होई आ बहुत धन्नवादी आ और चढ़दी कला दे अंदर देश कौम पंथ दी इह खेड दुनिया विच पहुंचाउंदे रहण इह अरजोई है और अरदास है ज्ञानी जी महान विद्वान पंथ दे गंधर्व कीर्तनीए राग विद्या दे धनी ज्ञानी जी गुरमीत सिंह जी शान साहब उन्हां दे समुचे जथे दा उन्हां दे नूरे नजर लगते जेकर तबला वादक साहब महान उस्ताद जन सारी सैड वाले और सरंदे दे उत्ते वाहिगुरु अपने दिल रुबा जिन्हें भी अज ते सच्ची गल है मैं उहदा ध्यान ना वेख्या ने भी उह तंती साज किहड़ा सी दिल रुबा ही सी जी हाँ क्योंकि कई बार इधर उधर हो जाता तार शहनाई किवें बन जाती है सराज की बन जाता भुल गए सानू ते साडे तंती साज इन्हां मुड़ के इन्हां गुरु के गंधर्व गवैया ने उन्हां साजा नू प्रगट किया इसलिए इन्हां नू वधाई होवे सजे रहना जी सारिया ने धन्यवाद सारिया नू महाराज तंदुरुस्त रखे राजी रखे आनंद प्रसन्न रखे महाराज लम्मिया उमरां करो दे अरोगता तंदुरुस्ती सब नू बख्शो देसां प्रदेशां विच आप जी अपने बच्चियां नू सहाई होवो जकारा गजाइए जी समाप्ति करिए गज गज कारा गजावे निहाल हो जावे सत श्री अकाल हर बार अकाल चिट्टियां बाजा वालियो सतगुरु रख लो बिरद बाणे दी लाज गुप्त शहीद सिंह पत गुरु खालसा सिंह साहिब जी को सत श्री अकाल ਫੌਜਾਂ ਦੇ ਮਾਲਕ ਸਤਿਓ ਸਤਿਗੁਰੂ ਫੌਜਾਂ ਰੱਖਿਓ ਤਿਆਰ ਵਰ ਤਿਆਰ ਹੈ ਸੱਚੇ ਪਾਤਸ਼ਾਹ ਜੀਓ ਤੇਰਾ ਖਾਲਸਾ ਜਪੇ ਅਕਾਲ ਹੀ ਅਕਾਲ ਸੋ ਨਿਹਾਲ ਸ੍ਰੀ ਅਕਾਲ ਗੁਰਵਰ ਅਕਾਲ ਦੇਖ ਦੇਖ ਫਤਿਹ ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ अपने पंथ दी दिनों दिन चढ़दी कला करो जी महाराज वाहिगुरु जी का खालसा वाहिगुरु जी की फतेह।